हेलो स्टूडेंट्स, मैं आज थोनों क्यू का टॉपिक करवाउन जा रही हूँ जी। टॉपिक है डिस्क्राइब अ पीस ऑफ गुड न्यूज़ दैट यू हर्ड अबाउट समवन यू नो वेल। सो अ पीस ऑफ गुड न्यूज़ दसनी है जो कि तुम सुनी है किसे बारे जिसनों तुम चंगी तरह जानते हो। वट इट वॉज की सी वैन यू हर्ड, तुम कदों सुनी, हाउ यू न्यू इट, तुम उस परसन किमें जानते हो, एंड एक्सप्लेन हाउ यू फेल्ट अबाउट इट, तो थानू किमें दा लगा। सब तो पहला आपां टॉपिक विच कवर करांगे जी वकैब प्लस ईडियम। फर्स्ट वन इज इंडीड, इंडीड का मतलब हुंदा श्योर। सैकेंड इज डॉन्टिंग टास्क, डॉन्टिंग हुंदा डिफिकल्ट। थर्ड वन इज जैक ऑफ ऑल ट्रेड्स, मतलब समवन हु इज स्किल्ड इन मैनी डिफरेंट एरियाज। सो जिहड़ा परसन मल्टी टास्किंग होवे, होर स्किल मतलब कि काफ़ी स्किल होण अदर एरियाज दे विच। नैक्सट है जी बर्न द मिडनाइट ऑयल टू वर्क लेट इन टू द नाइट, या जिन्होंने आप कहने हार्ड वर्क करना, बहुत ज़्यादा एक्सट्रा एफर्ट्स करने। नैक्सट इमेंस होंगे वास्ट इन साइज, बहुत ज़्यादा। सिक्स्थ है हार्ड नट टू क्रैक, डिफिकल्ट टू अचीव समथिंग। नैक्सट वन इज फॉर्चुनेटली, लकीली या फिर थैंकफुली। नैक्सट इज हार्ड वर्क इज की टू सक्सैस। सो सिंपल है जी, लाइक जिमें आप यूज़ करते हाँ सक्सैस के लिए भी हार्ड वर्क जरूरी है। जिमें कहने जिहड़ी की जिवें आपां पंजाबी च कहने मेहनत सफलता दी कुंजी आ, सो सेम इह ईडियम इत्थे आपां यूज़ करांगे। स्टार्टिंग करांगे जी आपां इंट्रो तों। इंडीड दा मतलब हुंदा श्योरली। कहिंदे वेटिंग फॉर गुड न्यूज़ इज़ अ डॉन्टिंग टास्क रिलेटेड टू पीपल्स परसनल और प्रोफेशनल लाइफ बिकॉज इट रिक्वायर्स मच पेशेंस। सो कहिंदे गुड न्यूज़ दे लई वेट करना हमेशा ही एक डिफिकल्ट टास्क हुंदा है। क्यों? क्योंकि बहुत ज़्यादा आपां पेशेंस चाहिए होंगी है। हेयर टूडे आई एम गोइंग टू टॉक अबाउट दैट पर्टिकुलर न्यूज़ दैट वॉज अबाउट माई कजन, हर नेम इज़, ठीक है। सो इतने मैं अपने कजन बारे न्यूज़ सुनी सी, उसका तुम नेम मैनशन कर सकते हो। एक्चुअली शी इज़ अ जैक ऑफ ऑल ट्रेड्स, मीनिंग शी डज एवरीथिंग वेरी वेल। After completing her Bachelor of Arts, she burned the midnight oil as she wanted to become a successful teacher. So, उन्हें अपनी graduation complete करन तो बाद बहुत efforts की थे क्योंकि वो teacher बनना चाहती थी। कहते we all know that due to the extremely large population, there is a immense competition. जिमें कहते हूँ बहुत ज़्यादा population है, वो करके competition भी बहुत tight है। So, it was just like a hard nut to crack for her to compete with others. सो एक बहुत डिफिकल्ट सी क्रैक कर पाना, दूसरे नाल कंपीट कर पाना भी इन्ना ज़्यादा कॉम्पीटिशन होने के कारण। लकीली कहते अ फ्यू डेज अगो वैन आई वॉज स्क्रोलिंग थ्रू माई मोबाइल फोन, एट दैट टाइम आई रिसीव अ नोटिफिकेशन फ्रॉम हर साइड एंड इंस्टेंटली वैन आई ओपन द टेक्स्ट आई वॉज लाइक वॉकिंग इन द एयर बिकॉज शी टोल्ड मी दैट शी गॉट अ गवर्नमेंट जॉब इन हर ड्रीम फील्ड टीचिंग। सो वॉकिंग इन द एयर मतलब हुंदा है मैनू बहुत ही खुशी हुई जदों कहिंदे उन्हें मैनू दस्या कि उन्हें अपनी ड्रीम जॉब मिल गई है। दैन आई कंग्रेचुलेटेड हर एंड गेव सम ब्लैसिंग्स फॉर हर ब्राइट फ्यूचर। ऑनेस्टली दैट वॉज अ टोटली स्पीचलैस मूमेंट, नॉट ओनली फॉर हर बट ऑल्सो फॉर आर इंटायर फैमिली। सो यह बहुत वधिया मूमेंट सी, सिर्फ उहदे लई नहीं साडी सारी फैमिली दे लई। मूविंग अहैड She also shared her whole happiness with me. She said to me that she never thought that she would become a tutor one day, but fortunately she obtained the fruit of her hard work. So kende ohne mainu dassya ki ohne kade nahi si socha vi ohnu edan di like jehdi job oh chahundi vi ohnu kade mil jugi. Fortunately khushkismati naal fruit matlab ki aa jive kende ni vi हार्डवर्क करते रहो, है ना, भी मेहनत करते रहो, फल मिलेगा। सो कहते उन्हें अपनी मेहनत का फल पाया, फॉर्चुनेटली खुशकिस्मती दे नाल। ऑल्सो फ्रॉम हर सक्सैस आई स्टार्टेड टू बिलीव दैट हार्डवर्क इज़ द की टू सक्सैस। उस तो बाद कहते मैनू भी बिलीव हो गया भी जे आप मेहनत करा तो डेफिनेटली सक्सैस मिलेगी। ऑल इन ऑल दैट वॉज ऑल अबाउट द सुपर शॉक न्यूज़ विच वॉज अबाउट माई कजन। सो यह न्यूज़ सी जी मेरे कजन बारे से, तो सुपर शॉक न्यूज़ सी। सो इस तो बाद हुण कवर करांगे बहुत सिंपल इलैबोरेटिव वे दे नाल इह आइडिया बनाया गया। सिंपली तुसीं इहनूं बोल सकदे हो, ईडियम्स दा यूज़ कर सकदे हो, एंड कदे भी ईडियम्स दे नाल तुहाडा स्कोर घटेगा नहीं अगर तुसीं उहनां दा यूज़ सही कीता। हुण कई स्टूडेंट इह कहिंदे हुंदे कि सानूं ईडियम्स फिट नहीं करने आउंदे, जां मैनूं आउंदे तां हैगे ईडियम बट मैं तां यूज़ नहीं हुंदे। तां तुसीं की करना, जदों भी तुसीं अपने
ਟੀਚਰ ਨੂੰ ਸਪੀਕਿੰਗ ਦਿੰਦੇ ਹੋ, ਜਿੰਨੇ ਵੀ ਈਡੀਅਮਸ ਨੇ 5 to 7 ਈਡੀਅਮਸ ਜ਼ਿਆਦਾਤਰ ਯੂਜ਼ ਹੁੰਦੇ ਆ, ਤਾਂ ਉਹਨਾਂ ਨੂੰ ਇੱਕ ਪੇਜ ਦੇ ਸਾਹਮਣੇ ਆਪਣੇ ਰੱਖ ਲੈਣਾ, ਦੈਨ ਫਿਰ ਤੁਸੀਂ ਸਪੀਕਿੰਗ ਦੇਣੀ ਆ। ਇੱਕ ਵੀਕ ਇੱਦਾਂ ਕਰੋ, ਉਹ ਜਿਹੜੇ ਈਡੀਅਮਸ ਨੇ ਤੁਹਾਡੇ ਟਿਪਸ 'ਤੇ ਹੋ ਜਾਣਗੇ। ਸਟਾਰਟ ਕਰਦੇ ਹਾਂ ਜੀ ਹੁਣ ਫੋਲੋਅਪ। ਕਹਿੰਦੇ ਇਜ਼ ਇਟ ਗੁੱਡ ਟੂ ਸ਼ੇਅਰ ਸਮਥਿੰਗ ਔਨ ਸੋਸ਼ਲ ਮੀਡੀਆ? ਕਹਿੰਦੇ ਇਹ ਚੰਗੀ ਗੱਲ ਹੈ ਵੀ ਲਾਈਕ ਸੋਸ਼ਲ ਮੀਡੀਆ 'ਤੇ ਕੁਛ ਵੀ ਸ਼ੇਅਰ ਕਰਨਾ, ਇਟ ਕੈਨ ਬੀ ਗੁੱਡ ਟੂ ਸ਼ੇਅਰ ਸਮਥਿੰਗ ਔਨ ਸੋਸ਼ਲ ਮੀਡੀਆ। ਸੋ ਕਹਿੰਦੇ ਗੁੱਡ ਆ, ਹੋ ਸਕਦਾ, ਐਜ਼ ਇਟ ਹੈਲਪਸ ਕਨੈਕਟ ਵਿਦ ਅਦਰਸ, ਸ਼ੇਅਰ ਇਨਫੋਰਮੇਸ਼ਨ ਐਂਡ ਰੇਜ਼ ਅਵੇਅਰਨੈਸ ਅਬਾਊਟ ਇੰਪੋਰਟੈਂਟ ਟੋਪਿਕਸ। ਹਾਵੇਵਰ, ਇਟਸ ਇੰਪੋਰਟੈਂਟ ਟੂ ਕੰਸੀਡਰ ਪ੍ਰਾਈਵੇਸੀ, ਬਟ ਆਪਣੀ ਪ੍ਰਾਈਵੇਸੀ ਨੂੰ ਕੰਸੀਡਰ ਕਰਕੇ, ਦ ਐਕੂਰੇਸੀ ਆਫ ਦ ਇਨਫੋਰਮੇਸ਼ਨ ਐਂਡ ਦ ਪੋਟੈਂਸ਼ੀਅਲ ਇੰਪੈਕਟ ਔਨ ਅਦਰ ਬਿਫੋਰ ਸ਼ੇਅਰਿੰਗ। ਅਤੇ ਆਪਣਾ ਮਤਲਬ ਕਿ ਇਹ ਵੀ ਧਿਆਨ ਰੱਖਣਾ ਵੀ ਜੇ ਆਪਾਂ ਇਹ ਚੀਜ਼ ਸ਼ੇਅਰ ਕਰਾਂਗੇ ਤਾਂ ਇਹਦਾ ਕੀ ਇੰਪੈਕਟ ਕਰੂਗਾ, ਹੈ ਨਾ। ਸੋ ਸਾਰਾ ਕੁਛ ਮਾਇੰਡ 'ਚ ਰੱਖ ਕੇ, ਸੋ ਇਹ ਕੀ ਹੈ, ਕਹਿੰਦੇ ਗੁੱਡ ਹੋ ਸਕਦਾ ਹੈ, ਪੋਜ਼ਿਟਿਵ ਹੋ ਸਕਦਾ ਹੈ। ਸੈਕਿੰਡ ਵਨ ਹੈ, ਸ਼ੁੱਡ ਦਾ ਮੀਡੀਆ ਓਨਲੀ ਪਬਲਿਸ਼ ਗੁੱਡ ਨਿਊਜ਼? ਨਹੀਂ, ਹਮੇਸ਼ਾ ਗੁੱਡ ਨਿਊਜ਼ ਤਾਂ ਨਹੀਂ ਪਬਲਿਸ਼ ਹੁੰਦੇ ਆ। ਨੋ, ਦ ਮੀਡੀਆ ਸ਼ੁੱਡ ਨਾਟ ਓਨਲੀ ਪਬਲਿਸ਼ ਗੁੱਡ ਨਿਊਜ਼, ਦ ਮੀਡੀਆ ਨੀਡਸ ਟੂ ਪ੍ਰੋਵਾਈਡ ਅ ਬੈਲੈਂਸਡ ਵਿਊ ਬਾਏ ਰਿਪੋਰਟਿੰਗ ਔਨ ਬੋਥ ਪੋਜ਼ਿਟਿਵ ਐਂਡ ਨੈਗੇਟਿਵ ਇਵੈਂਟਸ। ਦਿਸ ਇਨਸ਼ੋਰਸ ਦੈਟ ਦ ਪਬਲਿਕ ਇਜ਼ ਵੈਲ ਇਨਫੋਰਮਡ ਅਬਾਊਟ ਆਲ ਐਸਪੈਕਟਸ ਆਫ ਸੋਸਾਇਟੀ। ਸੋ ਜੇ ਉਹ ਸਿਰਫ ਪੋਜ਼ਿਟਿਵ ਹੀ ਕਰਨਗੇ ਤਾਂ ਨੈਗੇਟਿਵ ਦਾ ਕਿਵੇਂ ਪਤਾ ਲੱਗੂਗਾ? ਸੋ ਮੀਡੀਆ ਕਹਿੰਦੇ ਸਾਰੇ ਐਸਪੈਕਟਸ ਦੱਸਦਾ ਸੋਸਾਇਟੀ ਦੇ, ਇਨੇਬਲਿੰਗ ਦੈਮ ਟੂ ਮੇਕ ਇਨਫੋਰਮਡ ਡਿਸੀਜ਼ਨਸ ਐਂਡ ਟੇਕ ਨੈਸੈਸਰੀ ਐਕਸ਼ਨਸ ਵੈਨ ਨੀਡਿਡ। ਸੋ ਸਾਰੀ ਇਨਫੋਰਮੇਸ਼ਨ ਦਿੰਦਾ ਤਾਂ ਕਿ ਪਬਲਿਕ ਹੈ ਜਿਹੜੀ ਇਨਫੋਰਮਡ ਡਿਸੀਜ਼ਨ ਲੈ ਸਕੇ। ਨੈਕਸਟ ਹੈ ਜੀ ਥਰਡ ਕੁਸ਼ਚਨ, ਹਾਊ ਡਜ਼ ਸੋਸ਼ਲ ਮੀਡੀਆ ਹੈਲਪ ਪੀਪਲ ਅਸੈਸ ਇਨਫੋਰਮੇਸ਼ਨ? ਸੋਸ਼ਲ ਮੀਡੀਆ ਕਿਵੇਂ ਹੈਲਪ ਕਰਦਾ ਇਨਫੋਰਮੇਸ਼ਨ ਅਸੈਸ ਕਰਨ 'ਚ? ਅਸੈਸ ਮਤਲਬ ਗੈਟ ਕਰਨ ਦੇ ਵਿੱਚ। ਕਹਿੰਦੇ ਸੋਸ਼ਲ ਮੀਡੀਆ ਹੈਲਪਸ ਪੀਪਲ ਅਸੈਸ ਇਨਫੋਰਮੇਸ਼ਨ ਕੁਇਕਲੀ ਐਂਡ ਈਜ਼ੀਲੀ। ਫਾਰ ਐਗਜ਼ਾਮਪਲ, ਡਿਊਰਿੰਗ ਐਮਰਜੈਂਸੀਜ਼ ਪਲੈਟਫਾਰਮਸ ਲਾਈਕ ਟਵਿੱਟਰ ਕੈਨ ਪ੍ਰੋਵਾਈਡ ਰੀਅਲ ਟਾਈਮ ਅਪਡੇਟਸ ਫਰੋਮ ਅਥਾਰਿਟੀਜ਼ ਐਂਡ ਆਈ ਵਿਟਨੈਸਿਸ, ਹੈਲਪਿੰਗ ਪੀਪਲ ਸਟੇ ਇਨਫੋਰਮਡ ਐਂਡ ਸੇਫ। ਸੋ ਸੋਸ਼ਲ ਮੀਡੀਆ ਬਹੁਤ ਤਰੀਕੇ ਨਾਲ ਤੁਹਾਡੀ ਹੈਲਪ ਕਰਦਾ ਹੈ, ਐਵੀਡੈਂਸ ਆਪਾਂ ਕਹਿ ਸਕਦੇ ਹਾਂ ਕੋਈ ਨਾ ਕੋਈ, ਠੀਕ ਹੈ। ਇਹ ਪਲੈਟਫਾਰਮਸ ਤੁਹਾਨੂੰ ਰੀਅਲ ਟਾਈਮ ਅਪਡੇਟਸ ਦਿੰਦੇ ਨੇ। ਨੈਕਸਟ ਕੁਸ਼ਚਨ ਹੈ ਫੋਰਥ, ਵਟ ਕਾਇੰਡ ਆਫ ਗੁੱਡ ਨਿਊਜ਼ ਡੂ ਪੀਪਲ ਆਫਨ ਸ਼ੇਅਰ ਇਨ ਦਾ ਕਮਿਊਨਿਟੀ? ਸੋ ਕਿੱਦਾਂ ਦੀਆਂ ਗੁੱਡ ਨਿਊਜ਼? ਬਹੁਤ ਸਾਰੀਆਂ ਗੁੱਡ ਨਿਊਜ਼ ਨੇ, ਕੋਈ ਸਕਸੈਸ ਤੁਸੀਂ ਅਚੀਵ ਕੀਤੀ ਆ, ਕੋਈ ਈਵੈਂਟਸ ਨੇ, ਹੈ ਨਾ। ਸੋ ਕਹਿੰਦੇ ਪੀਪਲ ਆਫਨ ਸ਼ੇਅਰ ਗੁੱਡ ਨਿਊਜ਼ ਅਬਾਊਟ ਪਰਸਨਲ ਮਾਈਲ ਸਟੋਨਸ, ਕੋਈ ਪਰਸਨਲ ਅਚੀਵਮੈਂਟਸ ਨੇ, ਕਮਿਊਨਿਟੀ ਈਵੈਂਟਸ ਐਂਡ ਐਕਟਸ ਆਫ ਕਾਇੰਡਨੈਸ। ਫਾਰ ਐਗਜ਼ਾਮਪਲ, ਦੇ ਮਾਈਟ ਸ਼ੇਅਰ ਨਿਊਜ਼ ਅਬਾਊਟ ਸਮਵਨ ਗ੍ਰੈਜੂਏਟਿੰਗ, ਕੋਈ ਗ੍ਰੈਜੂਏਟ ਕੀਤਾ ਕਿਸੇ ਨੇ, ਅ ਨਿਊ ਪਾਰਕ ਓਪਨਿੰਗ, ਔਰ ਨੇਬਰਸ ਹੈਲਪਿੰਗ ਈਚ ਅਦਰ ਡਿਊਰਿੰਗ ਡਿਫੀਕਲਟ ਟਾਈਮ। ਸੋ ਇੱਦਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਸ਼ੇਅਰ ਕਰਦੇ ਨੇ। ਨੈਕਸਟ ਕੁਸ਼ਚਨ ਹੈ ਜੀ ਫਿਫਥ, ਡੂ ਮੋਸਟ ਪੀਪਲ ਲਾਈਕ ਟੂ ਸ਼ੇਅਰ ਗੁੱਡ ਨਿਊਜ਼ ਵਿਦ ਅਦਰਸ? ਕੀ ਮੋਸਟ ਪੀਪਲ ਸ਼ੇਅਰ ਕਰਨਾ ਪਸੰਦ ਕਰਦੇ ਨੇ? ਡੈਫੀਨੇਟਲੀ ਮੈਜੋਰਿਟੀ ਆਫ, ਯੈਸ ਮੈਜੋਰਿਟੀ ਕਹਿ ਸਕਦੇ ਹਾਂ, ਜਾਂ ਮੋਸਟ ਪੀਪਲ ਲਾਈਕ ਟੂ ਸ਼ੇਅਰ ਗੁੱਡ ਨਿਊਜ਼ ਵਿਦ ਅਦਰਸ। ਸ਼ੇਅਰਿੰਗ ਪੋਜ਼ਿਟਿਵ ਇਵੈਂਟਸ ਸੱਚ ਐਸ ਬਰਥਡੇਜ਼, ਪ੍ਰਮੋਸ਼ਨਸ ਔਰ ਕਮਿਊਨਿਟੀ ਅਚੀਵਮੈਂਟਸ ਅਲਾਊਸ ਇੰਡੀਵਿਜੁਅਲ ਟੂ ਸੈਲੀਬ੍ਰੇਟ ਦੇਅਰ ਸਕਸੈਸਿਸ ਐਂਡ ਜੋਇਸ ਵਿਦ ਫਰੈਂਡਸ ਐਂਡ ਫੈਮਿਲੀ। ਕਿਉਂਕਿ ਇਹ ਚੀਜ਼ ਉਹਨਾਂ ਨੂੰ ਅਲਾਊ ਕਰਦੀ ਹੈ ਕਿ ਉਹ ਸੈਲੀਬ੍ਰੇਟ ਕਰ ਸਕਣ ਆਪਣੀ ਸਕਸੈਸ ਨੂੰ। ਦਿਸ ਸ਼ੇਅਰਿੰਗ ਫੋਸਟਰਸ, ਫੋਸਟਰਸ ਹੁੰਦਾ ਡੈਵਲਪ ਅ ਸੈਂਸ ਆਫ ਕਨੈਕਸ਼ਨ ਐਂਡ ਸਟਰੈਂਥਨ ਸੋਸ਼ਲ ਬੌਂਡਸ, ਐਜ ਅਦਰ ਆਫਨ ਰਿਸਪੋਂਡ ਵਿਦ ਕੰਗਰੈਚੁਲੇਸ਼ਨਸ ਐਂਡ ਸਪੋਰਟ। ਠੀਕ ਹੈ ਜੀ, ਜਾਂ ਫਿਰ ਕਹਿੰਦੇ ਵੀ ਇੱਦਾਂ ਦੀ ਜਦੋਂ ਗੁੱਡ ਨਿਊਜ਼ ਸ਼ੇਅਰ ਕਰਦੇ ਆ ਤਾਂ ਉਹਨਾਂ ਨੂੰ ਇੱਕ ਸੈਂਸ ਆਫ ਕੀ ਮਿਲਦਾ, ਕਨੈਕਸ਼ਨ, ਸਟਰੈਂਥ ਮਿਲਦੀ ਆ, ਸੋਸ਼ਲ ਬੌਂਡਸ ਵਧੀਆ ਹੋ ਜਾਂਦੇ ਆ, ਕੰਗਰੈਚੁਲੇਸ਼ਨਸ ਮਿਲਦੀਆਂ ਨੇ। ਸਿਕਸਥ ਕੁਸ਼ਚਨ ਹੈ, ਡੂ ਪੀਪਲ ਲਾਈਕ ਟੂ ਹੀਅਰ ਗੁੱਡ ਨਿਊਜ਼ ਫਰੋਮ ਦੇਅਰ ਫਰੈਂਡਸ? ਕੀ ਉਹਨਾਂ ਨੂੰ ਪਸੰਦ ਹੁੰਦਾ? ਸਰਟੇਨਲੀ ਆਪਾਂ ਕਹਾਂਗੇ ਬਿਲਕੁਲ, ਜੇ ਆਪਣੇ ਫਰੈਂਡ ਤੋਂ ਆਪਾਂ ਨੂੰ ਗੁੱਡ ਨਿਊਜ਼ ਸੁਣਨ ਮਿਲੇ ਤਾਂ ਵਧੀਆ ਹੀ ਲੱਗਦਾ। ਕਹਿੰਦੇ ਸਰਟੇਨਲੀ ਪੀਪਲ ਟਿਪਿਕਲੀ ਐਪਰੀਸ਼ੀਏਟ ਹੀਅਰਿੰਗ ਗੁੱਡ ਨਿਊਜ਼ ਫਰੋਮ ਦੇਅਰ ਫਰੈਂਡਸ, ਐਜ਼ ਇਟ ਸਟਰੈਂਥਨਸ ਬੌਂਡਸ ਐਂਡ ਫੋਸਟਰਸ ਅ ਸੈਂਸ ਆਫ ਸ਼ੇਅਰ ਜੋਏ ਐਂਡ ਸਪੋਰਟ। ਪੋਜ਼ਿਟਿਵ ਅਪਡੇਟਸ ਫਰੋਮ ਫਰੈਂਡਸ ਕੈਨ ਕੰਟਰੀਬਿਊਟ ਟੂ ਅ ਸੈਂਸ ਆਫ ਹੈਪੀਨੈਸ ਐਂਡ ਕਨੈਕਸ਼ਨ, ਇਨਹਾਂਸਿੰਗ ਦਾ ਓਵਰਆਲ ਕੁਆਲਿਟੀ ਆਫ ਰਿਲੇਸ਼ਨਸ਼ਿਪਸ। ਸੋ ਡੈਫੀਨੇਟਲੀ ਸਟਰੈਂਥ ਬੌਂਡ ਵਧੀਆ ਹੁੰਦਾ, ਤੁਸੀਂ ਇੱਕ ਦੂਜੇ ਨਾਲ ਆਪਣੀ ਖੁਸ਼ੀ ਸ਼ੇਅਰ ਕਰਦੇ ਹੋ, ਠੀਕ ਹੈ, ਕੁਆਲਿਟੀ ਆਫ ਰਿਲੇਸ਼ਨਸ਼ਿਪਸ ਵਧੀਆ ਹੋ ਜਾਂਦੇ ਆ ਫਰੈਂਡਸ ਦੇ ਨਾਲ, ਸੋ ਡੈਫੀਨੇਟਲੀ ਵਧੀਆ ਲੱਗਦਾ ਹੈ। ਸੋ ਇਹ ਟੋਪਿਕ ਹੈ ਜੀ, ਇਹਦੇ ਇਹ ਫੋਲੋਅਪਸ ਕੁਸ਼ਚਨ ਹੈ। ਅਗੇਨ ਮੈਂ ਤੁਹਾਨੂੰ ਕਹਿਣਾ ਚਾਹੂੰਗੀ, ਜਿੱਦਾਂ ਦਾ ਤੁਸੀਂ ਆਪਣਾ ਆਂਸਰ ਕਰੋਗੇ ਨੈਕਸਟ ਕੁਸ਼ਚਨ, ਤੁਹਾਨੂੰ ਉੱਦਾਂ ਦਾ ਹੀ ਪੁੱਛਿਆ ਜਾਂਦਾ। ਸੋ ਆਪਣਾ ਆਂਸਰ ਉੱਦਾਂ ਦਾ ਕਰਿਆ ਕਰੋ ਜਿਸ ਤਰ੍ਹਾਂ ਤੁਸੀਂ ਆਪਣੇ ਨੈਕਸਟ ਕੁਸ਼ਚਨ ਨੂੰ ਹੈਂਡਲ ਕਰ ਸਕੋ। ਓਕੇ ਫਰੈਂਡਸ, ਜੇ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਨੈਕਸਟ ਕਲਾਸ ਦੇ ਨਾਲ, ਬਾਏ ਬਾਏ, ਟੇਕ ਕੇਅਰ।